जे उस लड़की ने सुसाइड किया तक क्यों किया की रीजन आ केड़ियां वजह ने की वजह की उस ज्योति नाम की लड़की नू यूनिवर्सिटी दे विच बुलाया जाता है की वजह है कि वह मजबूर होकर सुसाइड कर दिया ते संडे नू भी उन्हें क्यों कॉल किया जाता है। पिछले दिन बठिंडा विखे महाराजा रणजीत सिंह पंजाब टैक्निकल यूनिवर्सिटी विच डाटा ओपरेटर वजो काम करन वाली एक कुड़ी दी यूनिवर्सिटी विच भेदभरे हालातों विच मौत हो गई सी, जिस तो बाद पुलिस वल्लो यूनिवर्सिटी कर्मचारी खिलाफ धारा 302 दा मामला दर्ज किया गया सी ते परिवार ने पुलिस तो इंसाफ की मांग की सी, जिस तो बाद पुलिस वल्लो अपनी कार्रवाई शुरू की गई सी, पर मृतक लड़की का परिवार पुलिस की इस कार्रवाई तो खुश नहीं होया ते उन्होंने इस मामले ने मुड़ तो उभारिया, जिस तो बाद आम आदमी पार्टी की तलवंडी साबो तो विधायक प्रोफेसर बलजिंदर कौर परिवार का दुख सांझा करन लई अपने साथियों नाल उन्हां दे घर पहुंची, जिथे उन्होंने परिवार नाल दुख सांझा किया ते प्रशासन नू मामले की बरीकी नाल जांच करन दी गल आखी। इस मौके उन्होंने होर की कहा आओ सुनदे हां। कि एक जदों करोना वर्गी महामारी का टाइम पूरी दुनिया से भारूगा पंजाब से भारूगा तो उन्होंने हालातों के बहुत सारिया घटनावान ने जन्म लिया जिन्हों कदे असी अखों परोखे नहीं कर सकते जिहड़ियां कदे कीतियां नहीं जा सकदियां। सो अजिही एक घटना जिहड़ी मेरे नाल परिवार खड़ा बठिंडा दा बलवीर चंद जी उस लड़की दे फादर ने उन्हां दी मदर मेरे नाल अज मैं उस परिवार नाल इत्थे बठिंडा विखे दुख सांझा करन लई आई हाँ, जिहड़ा कि एक बहुत हिरदे ते सट लाउण वाला घटना जिहड़ी वापरी। एक ज्योति नाम की लड़की जिहदी उम्र 24-25 सालां दी है स्टिल, जिहड़ी महाराजा पंजाब टैक्निकल यूनिवर्सिटी इत्थे बठिंडा पिछले 4 सालों तो कलरिकल की जॉब ते है और किसी नू ए नहीं पता कि पिछली 10 तरीक नू संडे वाले दिन उन्हूं यूनिवर्सिटी दे विच कॉल किया जाता, उन्हूं बुलाया जाता। पहला तो ऑफ टाइम दे विच किहने उन्हूं कॉल की, कौन उहदा जिम्मेवार आ, या फिर यूनिवर्सिटी दे विच किहड़ा ऐसा काम पै गया कि उस लड़की नू ही उत्थे बुलाया गया, सब तो वड्डी गल आ। सैकेंड थिंग कि उस लड़की का भोग भी पैंदा आ ते मैनूं परिवार दस रहा है कि भोग ते किसी दी किसी ने अपनी मोरल ड्यूटी नहीं निभाई, कोई भी जिहड़ा सहकारी आ उस यूनिवर्सिटी दे विच काम करदा आ उह नहीं गोडा निभाउणा आ जिहड़ा कि फर्ज बणदा सीगा। सो प्रॉपर जांच जिहड़ी इस मसले दी होनी चाहीदी आ, जे उस लड़की ने सुसाइड कीता ਤਾਂ ਕਿਉਂ ਕੀਤਾ, ਕੀ ਰੀਜ਼ਨ ਆ, ਕਿਹੜੀਆਂ ਵਜ੍ਹਾ ਨੇ, ਕੀ ਵਜ੍ਹਾ ਕਿ ਉਸ ਜੋਤੀ ਨਾਮ ਦੀ ਲੜਕੀ ਨੂੰ ਯੂਨੀਵਰਸਿਟੀ ਦੇ ਵਿੱਚ ਬੁਲਾਇਆ ਜਾਂਦਾ ਆ, ਕੀ ਵਜ੍ਹਾ ਹੈ ਕਿ ਉਹ ਮਜਬੂਰ ਹੋ ਕੇ ਸੁਸਾਈਡ ਕਰਦੀ ਆ ਅਤੇ ਸੰਡੇ ਨੂੰ ਹੀ ਉਹਨੂੰ ਕਿਉਂ ਕਾਲ ਕੀਤਾ ਜਾਂਦਾ ਆ। ਸੋ ਸਾਰੀਆਂ ਗੱਲਾਂ ਦੀ ਜਿਹੜੀ ਪ੍ਰੋਪਰ ਬਰੀਕੀ ਨਾਲ ਜਾਂਚ ਦੀ ਮੰਗ ਕਰਨ ਦੇ ਲਈ ਮੈਂ ਇਸ ਪਰਿਵਾਰ ਦੇ ਨਾਲ ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਖੜ੍ਹੀ ਆ, ਕਿਉਂਕਿ ਅਸੀਂ ਇਨਸਾਫ ਚਾਹੁੰਦੇ ਹਾਂ। ਅਸੀਂ ਚਾਹੁੰਦੇ ਕਿ ਕਦੇ ਕਿਸੇ ਗਰੀਬ ਨਾਲ ਕਦੇ ਕਿਸੇ ਕੁੜੀ ਨਾਲ ਜਾਤੀ ਨਾ ਹੋਵੇ ਅਤੇ ਧੱਕਾ ਨਾ ਹੋਵੇ। ਸੋ ਇਨਸਾਫ ਦਵਾਉਣ ਲਈ ਇੱਥੇ ਖੜ੍ਹੇ ਹਾਂ। ਮੁਕਤਸਰ ਵੀ ਮਲੋਟ ਦੇ ਵਿੱਚ ਪੁਲਿਸ ਵਾਲਿਆਂ ਨੇ ਤਸ਼ੱਦਦ ਕੀਤਾ, ਕਰੰਟ ਲਾ ਕੇ 13 ਸਾਲ ਦੀ ਬੱਚੀ ਨੂੰ ਮਾਰਕੁੱਟ ਕੀਤਾ ਹੈਗਾ। ਮੈਂ ਕਹਿੰਦੀ ਹਾਂ ਜੀ, ਬਹੁਤ ਨਿੰਦਣਯੋਗ ਅਤੇ ਇਸ ਸਰਕਾਰ ਦਾ ਬਹੁਤ ਮਾੜਾ ਪੱਖ ਆ ਕਿ ਸਰਕਾਰ ਇਹੋ ਜਿਹੀਆਂ ਘਟਨਾਵਾਂ ਕਿ ਕੁੜੀਆਂ ਦੇ ਨਾਲ ਲਗਾਤਾਰ ਵਾਪਰ ਰਹੀਆਂ ਨੇ, ਉਹ ਵੀ ਕਰੋਨਾ ਵਰਗੇ ਟਾਈਮ ਦੇ ਵਿੱਚ ਜਦੋਂ ਸਾਡੇ 'ਤੇ ਇੱਕ ਐਲਾਨ ਕੀਤਾ ਕਿ ਅਸੀਂ ਬਾਹਰ ਨਹੀਂ ਜਾ ਸਕਦੇ, ਤਾਂ ਫਿਰ ਇਹੋ ਜਿਹੀਆਂ ਘਟਨਾਵਾਂ ਜੇ ਜਨਮ ਲਈਆਂ ਨੇ, ਚਾਹੇ ਉਹ ਮੁਕਤਸਰ ਵਿਖੇ ਵਾਪਰਦੀ, ਇਹ ਵੀ ਮੇਰੇ ਧਿਆਨ ਦੇ ਵਿੱਚ ਆਈ ਸੀਗੀ। ਸੋ ਬਹੁਤ ਨਿੰਦਣਯੋਗ ਆ, ਇਹਨਾਂ ਸਾਰਿਆਂ ਮਸਲਿਆਂ ਦੀ ਜਿਹੜੀ ਜਾਂਚ ਆ ਉਹ ਹੋਣੀ ਚਾਹੀਦੀ। ਮੈਡਮ ਤੁਸੀਂ ਕਿਹਨੂੰ ਐਲੋਕੇਟ ਕਰਦੇ ਹੋ, ਕਿਉਂਕਿ ਡਾਕਟਰੀ ਜਾਂਚ ਵੀ ਹੋਣੀ ਹੈ ਤੇ ਪੁਲਿਸ ਵਿਭਾਗ ਵੱਲੋਂ ਵੀ ਕਾਰਵਾਈ ਜਿਹੜੀ ਹੈਗੀ, ਕਿਹਦੇ ਨਾਲ ਲਾਇਕ ਕੀ ਤੁਸੀਂ ਸਮਝਦੇ? ਨਹੀਂ, ਪੁਲਿਸ ਦੀ ਕਾਰਵਾਈ ਕੀ ਹੋਈ ਆ? ਪੁਲਿਸ ਦੀ ਕਾਰਵਾਈ ਤਾਂ ਹੋਈ ਨਹੀਂ ਹਜੇ, ਮਤਲਬ ਜਦੋਂ ਤੱਕ ਪੇਰੈਂਟਸ ਦੀ ਸੈਟੀਸਫੈਕਸ਼ਨ ਨਹੀਂ, ਜਦੋਂ ਤੱਕ ਕੁੜੀ ਦੇ ਮਾਂ ਬਾਪ ਜਿਹੜੇ ਆ ਉਹਨਾਂ ਨੂੰ ਤਸੱਲੀ ਬਖਸ਼ ਆਂਸਰ ਨਹੀਂ ਮਿਲਿਆ, ਜਦੋਂ ਤੱਕ ਇਹ ਨਹੀਂ ਪਤਾ ਲੱਗਿਆ ਕਿ ਉਹਨੂੰ ਯੂਨੀਵਰਸਿਟੀ 'ਚ ਕਿਹੜਾ ਕੰਮ ਆ, ਜਦੋਂ ਤੱਕ ਇਹ ਨਹੀਂ ਪਤਾ ਲੱਗਿਆ ਕਿ ਯੂਨੀਵਰਸਿਟੀ 'ਚ ਸੰਡੇ ਨੂੰ ਹੀ ਕਿਉਂ ਬੁਲਾਇਆ ਜਾਂਦਾ, ਜਦੋਂ ਤੱਕ ਇਹ ਨਹੀਂ ਪਤਾ ਲੱਗਿਆ ਕਿ ਕਿਹੜੇ ਐਸੀ ਰੀਜ਼ਨ ਆ ਜਿਹਦੇ ਕਰਕੇ ਉਹ ਛੱਤ ਤੋਂ ਛਾਲ ਮਾਰਦੀ ਆ, ਜਾਂ ਫਿਰ ਇਹੀ ਨਹੀਂ ਪਤਾ ਇਹਨਾਂ ਨੂੰ ਹਲੇ ਤੱਕ ਕਿ ਉਹਨਾਂ ਨੇ ਛੱਤ ਤੋਂ ਛਾਲ ਮਾਰੀ ਆ ਜਾਂ ਨਹੀਂ ਮਾਰੀ, ਜਾਂ ਉਹਨੂੰ ਮੈਨੀਪੂਲੇਟ ਕਰਕੇ ਸਾਹਮਣੇ ਰੱਖ ਦਿੱਤਾ। ਮੇਰਾ ਮਤਲਬ ਉਹਦੇ ਮਾਂ ਬਾਪ ਦੀ ਤਸੱਲੀ ਤੱਕ ਆ, ਉਹਨਾਂ ਦੀ ਤਸੱਲੀ ਹੋਣੀ ਚਾਹੀਦੀ ਆ, ਜਦੋਂ ਉਹਨਾਂ ਦੀ ਤਸੱਲੀ ਹੁੰਦੀ ਆ ਤਾਂ ਸਾਡੀ ਸਾਰਿਆਂ ਦੀ ਤਸੱਲੀ ਆ। ਵੀ ਤੁਸੀਂ ਕਹਿੰਦੇ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਗਈ, ਇੱਕ ਪਾਸੇ ਪੁਲਿਸ ਤੇ ਐਲੀਗੇਸ਼ਨ ਲਾ ਰਹੇ ਹੋ, ਦੂਜੇ ਪਾਸੇ ਪੁਲਿਸ ਇੱਕ ਗਾਇਕ ਨੂੰ ਸਿੱਧੂ ਮੂਸੇਵਾਲ ਨੂੰ AK-47 ਸਿਖਾ ਰਹੀ ਹੈ। ਉਹ ਤਾਂ ਮਸਲਾ ਹੀ ਨਹੀਂ ਜੀ, ਉਹ ਤਾਂ ਬਹੁਤ ਦੇਖੋ ਪੁਲਿਸ, ਉਹ ਤਾਂ ਬਹੁਤ ਛੋਟੀਆਂ ਗੱਲੀਆਂ ਨੇ ਗੱਲਾਂ ਨੇ ਕਿ ਜਿੱਥੇ AK-47 ਕਿਸੇ ਨੂੰ ਸਿਖਲਾਈ ਦਿੱਤੀ ਜਾਂਦੀ ਆ, ਮਤਲਬ ਮੈਂ ਉਹਨਾਂ ਗੱਲਾਂ 'ਤੇ ਕਮੈਂਟ ਨਹੀਂ ਕਰਨਾ ਚਾਹੁੰਦੀ। ਉਸ ਤੋਂ ਹਟ ਕੇ ਸਾਡੇ ਪੰਜਾਬ ਦੇ ਬਹੁਤ ਸੀਰੀਅਸ ਮਸਲੇ ਨੇ, ਸਾਡੀਆਂ ਕੁੜੀਆਂ 'ਤੇ ਅਤਿਆਚਾਰ ਜਿਹੜਾ ਹੋ ਰਿਹਾ ਲਗਾਤਾਰ, ਉਹਨੂੰ ਰੋਕਣ ਦੇ ਲਈ ਅਸੀਂ ਮਤਲਬ ਇੱਥੇ ਤਤਪਰ ਖੜ੍ਹੇ ਹਾਂ, ਅਤੇ ਜਿਹੜੇ ਵੱਡੇ ਮਸਲੇ ਆ
ਉਹਨਾਂ ਬਣੀ ਅਸੀਂ ਧਿਆਨ ਦੇਈ ਪਹਿਲਾਂ ਜ਼ਿੰਮੇਵਾਰ ਆਈ ਨੀਡ ਪ੍ਰੋਪਰ ਇਨਵੈਸਟੀਗੇਸ਼ਨ ਪ੍ਰੋਪਰ ਇਹਦੀ ਜਾਂਚ ਹੋਵੇ ਇਹੀ ਤਾਂ ਚਾਹੁੰਦੇ ਕਿ ਜਿਹੜਾ ਜੋ ਵੀ ਪਰਸਨ ਇਹਦੇ ਲਈ ਜ਼ਿੰਮੇਵਾਰ ਆ ਉਸ ਕੁੜੀ ਦਾ ਉਹ ਸਾਹਮਣੇ ਆਉਣਾ ਚਾਹੀਦਾ ਜਿਵੇਂ ਕਿ ਤੁਹਾਡੇ ਉੱਪਰ ਬ੍ਰਦਰ ਤੇ ਐਫ ਆਈ ਦਰਜ ਕੀਤੀ ਗਈ ਸੀ ਚਲਾਨ ਕੱਟਿਆ ਗਿਆ ਸੀ ਹੋਟਲ ਲੈ ਕੇ ਭਰਾਵਾ ਚਲਾਨ ਕੱਟਤਾ ਉਹ ਕੰਮ ਨਿਬੜ ਗਿਆ ਬਸ ਉਹ ਖਤਮ ਨਹੀਂ ਸਹੀ ਸੀ ਕਿ ਜਾਇਜ਼ ਤੇ ਮੈਂ ਤਾਂ ਕਦੇ ਕਿਹਾ ਹੀ ਨਹੀਂ ਮੈਂ ਤਾਂ ਮੀਡੀਆ ਚ ਆ ਕੇ ਗਿਆ ਮਾਮਲਾ ਕਿਸ ਤਰ੍ਹਾਂ ਮੀਡੀਆ ਨਹੀਂ ਗਿਆ ਉਹ ਤਾਂ ਮਸਲਾ ਹੀ ਨਹੀਂ ਚਲਾਨ ਦਾ ਚਲਾਨ ਕੱਟਤਾ ਨਾ ਸਜ਼ਾ ਮਿਲ ਗਈ ਡਨ ਕੀ ਮਾਮਲਾ ਕੀ ਸੀ ਪੂਰਾ ਥੋੜਾ ਮਾਮਲਾ ਸਰਕਾਰ ਨੂੰ ਲੱਗਿਆ ਪਰ ਉੱਥੇ ਜਿਹੜਾ ਮੁਲਾਜ਼ਮ ਖੜਾ ਸੀ ਉਹਨੂੰ ਲੱਗਿਆ ਕਿ ਉਹ ਗਲਤ ਆ ਠੀਕ ਹੈ ਤਾਂ ਉਹਨੇ ਦੇਖਿਆ ਵੀ ਮੁੰਡੇ ਕੋਲੇ ਕਾਗਜ਼ ਪੂਰੇ ਨਹੀਂ ਹੈਗੇ ਕਾਗਜ਼ ਪੂਰੇ ਕਿਉਂ ਨਹੀਂ ਕਿਉਂਕਿ ਉਹਨੇ ਗੱਡੀ 1 ਤਰੀਕ ਨੂੰ ਲਈ 22 ਨੂੰ ਕਰਫਿਊ ਲੱਗ ਗਿਆ ਉਹ ਕਹਿੰਦਾ ਜੀ ਇਹਦੇ ਕਾਗਜ਼ ਪੂਰੇ ਨੇ ਮੈਂ ਚਲਾਨ ਕਰਨਾ ਹੋ ਗਿਆ ਚਲਾਨ ਕੱਟਤਾ ਗੱਲ ਖਤਮ ਵਾਇਲੇਸ਼ਨ ਵੀ ਕੀਤਾ ਵੀ ਹੋਟਲ ਮਾਰੇ ਪੁਲਿਸ ਵਾਲਿਆਂ ਨੇ ਦੱਸਿਆ ਸੀ ਮੈਂ ਕਹਿੰਦੀ ਜੀ ਜਦੋਂ ਗੱਲ ਹੀ ਨਿਬੜ ਗਈ ਚਲਾਨ ਕੱਟਤਾ ਸਜ਼ਾ ਮਿਲ ਗਈ ਨਾ ਉਹਦੀ ਗਲਤੀ ਦੀ ਉਹਨੂੰ ਬਸ ਖਤਮ ਹੋ ਕਹਾਣੀ ਅੱਜ ਦੀ ਜਿਹੜੀ ਆ ਅਸੀਂ ਚਾਹੁੰਦੇ ਕਿ ਪ੍ਰੋਪਰ ਜਾਂਚ ਹੋਵੇ ਪ੍ਰੋਪਰ ਸਾਡਾ ਜਿਹੜਾ ਦੋਸ਼ੀ ਆ ਜਿਸ ਕਿਸੇ ਜਿਸ ਜੋ ਵੀ ਇਸ ਕੁੜੀ ਦੀ ਮੌਤ ਦੀ ਵਜ੍ਹਾ ਬਣਿਆ ਉਹ ਸਾਹਮਣੇ ਆਉਣਾ ਚਾਹੀਦਾ ਦੱਸਿਆ ਜਾ ਰਿਹਾ ਕਿ ਲੋਕਡਾਊਨ ਦੌਰਾਨ ਕਿਸੇ ਵੱਲੋਂ ਮ੍ਰਿਤਕ ਲੜਕੀ ਨੂੰ ਐਤਵਾਰ ਵਾਲੇ ਦਿਨ ਯੂਨੀਵਰਸਿਟੀ ਵਿੱਚ ਫੋਨ ਕਰਕੇ ਬੁਲਾਇਆ ਗਿਆ ਸੀ ਜਿੱਥੇ ਉਸਦੀ ਭੇਤਭਰੇ ਹਾਲਾਤਾਂ ਵਿੱਚ ਮੌਤ ਹੋ ਗਈ ਇਹ ਮੌਤ ਹੈ ਜਾਂ ਫਿਰ ਆਤਮ ਹੱਤਿਆ ਇਸ ਗੱਲ ਦਾ ਪਤਾ ਤਾਂ ਪੁਲਿਸ ਵੱਲੋਂ ਕੀਤੀ ਗਈ ਬਰੀਕੀ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਮੈਂ ਆਪਣੇ ਇਹ ਮੋਢਿਆਂ ਤੇ ਗੋਢਿਆਂ ਤੋਂ ਬਹੁਤ ਦੁਖੀ ਸੀ ਮੇਰੇ ਲਈ ਤਾਂ ਤੁਰਨਾ ਫਿਰਨਾ ਵੀ ਇੰਨਾ ਔਖਾ ਹੋਇਆ ਸੀ ਮੈਂ ਦੱਸ ਵੀ ਨਹੀਂ ਸਕਦਾ ਪਰ ਜਦ ਤੋਂ ਮੈਨੂੰ ਫੀ ਰਿਲੀਫ ਮਿਲਿਆ 2.5-3 ਮਹੀਨੇ ਇਸਤੇਮਾਲ ਕਰਨ ਤੋਂ ਬਾਅਦ ਗੋਡੇ ਵੀ ਓਕੇ ਮੋਢੇ ਵੀ ਓਕੇ ਜੇ ਤੁਸੀਂ ਵੀ ਕਿਸੇ ਇਸ ਤਰ੍ਹਾਂ ਦੀ ਬਿਮਾਰੀ ਤੋਂ ਪਰੇਸ਼ਾਨ ਹੋ ਤਾਂ ਬੇਝਿਜਕ ਹੋ ਕੇ ਇਸ ਨੂੰ ਇਸਤੇਮਾਲ ਕਰੋ ਸਿਰਫ 2.5-3 ਮਹੀਨੇ ਇਹ 125 ਬਿਮਾਰੀਆਂ ਤੱਕ ਦਾ ਇਲਾਜ ਕਰ ਸਕਦਾ ਹੈ ਫੀ ਰਿਲੀਫ ਹਮੇਸ਼ਾ ਯਾਦ ਰੱਖੋ ਬਸ ਕੁਛ ਦਿਨਾਂ ਤੋਂ ਮੈਨੂੰ ਬਾਲਾਂ ਦੀ ਬੜੀ ਸਮੱਸਿਆ ਸੀ ਮੇਰੇ ਬਾਲ ਝੜਨੇ ਸ਼ੁਰੂ ਹੋ ਗਏ ਸੀ ਮੈਨੂੰ ਮੇਰੇ ਦੋਸਤ ਨੇ ਓਇਲ ਫੀ ਰਿਲੀਫ ਵਾਲੇ ਦੱਸਿਆ ਮੈਂ ਇਹ ਤੇਲ 3 ਕੁ ਮਹੀਨੇ ਲਾਉਣਾ ਆਪਣੇ ਸਿਰ 'ਤੇ ਅਪਲਾਈ ਕੀਤਾ ਇਹ ਬਿਲਕੁਲ ਆਯੁਰਵੈਦਿਕ ਤੇਲ ਹੈ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ ਅਤੇ ਮੇਰੇ ਬਾਲ ਜਿਹੜੇ ਗੰਜਪਣ ਪੈਣਾ ਸ਼ੁਰੂ ਹੋ ਗਿਆ ਸੀ ਉਹ ਦੁਬਾਰਾ ਆਉਣ ਲੱਗ ਗਏ ਅਤੇ ਮੈਨੂੰ ਤਾਂ ਬੜਾ ਫਾਇਦਾ ਦਿੱਤਾ ਇਸ ਨੇ ਜੇ ਤੁਹਾਨੂੰ ਵੀ ਕਿਸੇ ਇਸ ਤਰ੍ਹਾਂ ਦੀ ਪ੍ਰੋਬਲਮ ਦਾ ਤੁਸੀਂ ਸਾਹਮਣਾ ਕਰ ਰਹੇ ਹੋ ਤਾਂ ਇਹ ਤੇਲ ਲਾਉਣਾ ਨਾ ਭੁੱਲੋ ਕਿਤੇ ਨਾ ਕਿਤੇ ਅਸੀਂ ਆਪਣੇ ਬਾਲਾਂ ਕਰਕੇ ਸ਼ਰਮ ਫੀਲ ਕਰਦੇ ਹਾਂ ਕਿਤੇ ਸੋਸਾਇਟੀ 'ਚ ਬੈਠੇ ਹਾਂ ਕਿ ਕੋਈ ਮਜ਼ਾਕ ਨਾ ਕਰ ਰਿਹਾ ਹੋਵੇ ਪਰ ਥੈਂਕਸ ਟੂ ਫ੍ਰੀ ਲੀਫ ਜਿਹਨੇ ਮੇਰਾ ਇਹ ਕੌਨਫੀਡੈਂਸ ਬਿਲਡ ਕੀਤਾ ਜਿਹਦੇ ਲਗਾਉਣ ਨਾਲ ਮੈਂ ਮਾਰਕੀਟ 'ਚ ਹੁਣ ਬੜਾ ਹੀ ਕੌਨਫੀਡੈਂਟ ਹਾਂ ਔਰ ਇਹਦੇ ਨਾਲ ਮੈਨੂੰ ਬੜਾ ਫਾਇਦਾ ਹੋਇਆ ਅਤੇ ਮੈਨੂੰ ਸਰਵਾਈਕਲ ਦੀ ਵੀ ਦਿੱਕਤ ਸੀ ਅਤੇ ਉਹਦੇ ਨਾਲ ਵੀ ਮੈਨੂੰ ਬੜਾ ਰਿਲੀਫ ਮਿਲਿਆ ਇਹ ਯੂਜ਼ ਕਰੋ ਅਤੇ ਮੈਂ ਪ੍ਰੈਕਟੀਕਲ ਯੂਜ਼ ਕਰ ਰਿਹਾ